किरतियां दी नौजवान लीडर नौदीप कौर दा 11 फरवरी यानी कि लंघे कल जन्मदिन सी। उस दी जिंदगी दा पहला जन्मदिन जिहड़ा नौदीप ने जेल दे विच मनाया। भैण राजवीर दी अज 15 मिनट लई नौदीप दे नाल मुलाकात हुई। नौदीप ने कहा कि मैं थोड़ी उड़ी की कर रही सी। राजवीर ने दस्या कि नौदीप दे जेल साथियों ने रल मिल के उसका जन्मदिन मनाया ते ओ खुश सी कि ये मेरा यादगारी जन्मदिन रहेगा। नौदीप ने जेल विच बंद होर औरत कैदियों लई जरूरत दा जिहड़ा लोड़ींदा समान सी ओ भी मंगवाया ते अज नौदीप नू एक होर केस दे विच जमानत मिल गई है। सोनीपत दी जिला अदालत ने एक मामले दे विच जमानत दे दित्ती है पर होर मामलों के कारण वह फिलहाल जेल दे विच ही बंद रहेगी। नौदीप कौर विरुद्ध 3 मामले दर्ज हुए ने जिन्हां दे विचों दसंबर 2020 दे मामले दे विच नौदीप नूं जमानत मिली है। 2021 विच दर्ज मामले विच जमानत लई जिला अदालत दे विच अर्जी दाखल भी कर दित्ती गई है। इस ते जल्द ही सुनवाई होण दी आस है। बहुत ही हैरानी दी गल है इस सिस्टम ते कि नौदीप दे खिलाफ धारा 307 भी लाई गई है यानी कि कतल दी कोशिश दा मुकदमा भी दर्ज किया गया। नौदीप दी भैण राजवीर दे नाल असी फोन ते गलबात की है, वो सारी तुसी भी सुनियो। पर उस तो पहला नौदीप दा जेल दे विचों एक ऑडियो सुनेहा जरूर सुनो जिहड़ा कि मुलाकात दे दौरान नौदीप दी भैण राजवीर ने रिकॉर्ड किया सी जन्मदिन तो पहला। मैं हमेशा मतलब लोकां वास्ते लड़दी रहूंगी, बाहर आके भी मतलब ये नहीं हैगा भी मैं मतलब ना करा कुछ। मैं लगातार एवं ही अंदोलन के लोगों की हेल्प कर रही हूँ, चाहे मजदूर है चाहे कोई भी आ, जिन्हें भी लोग मेरी हेल्प कर रहे हैं उन्होंने बहुत बहुत धन्यवाद। से बाकी मैं बाहर आके बहुत सारी गलत खर्च कर रही है। राजवीर कौर दे नाल असी फोन ते गलबात कीती है, सारी जानकारी लई है नौदीप दी गिरफ्तारी तो लैके उसके खिलाफ किन्ने मामले दर्ज हुए ने, केड़ियां धाराएं लगियां ने, कदों उसनू गिरफ्तार किया गया, सारी जानकारी थानू दे रहे हैं। ते नाल ही एक अहम सवाल भी असी पुछिया सी कि किसान लीडरां दा किन्ना कु साथ है, किसानी संघर्ष दे विच डटियां होईयां सी नौदीप ते राजवीर। ते राजवीर तां हुण भी मुलाकात करके जेल दे विचों वापस सिंघू बॉर्डर जा रही सी। ते राजवीर ने शिव कुमार जिसनों के नौदीप दे नाल ही गिरफ्तार किया गया है उस बारे भी जानकारी दिती है ते अपील की है कि जिवें तुसी नौदीप लई आवाज़ बुलंद कर रहे हो उवें शिव कुमार दे लई भी करो। शिव कुमार उसे मजदूर अधिकार संगठन का प्रधान है जिसकी नौदीप कौर कारकुन है जिहड़े कि किरतियां दे हक्कां लई लड़दे ने। मुक्तसर तो किरतियां दी धी नौदीप कौर जिस दे बारे अंतरराष्ट्रीय पद्धर ते भी आवाज़ उठ रही है कि नौदीप कौर नूं रिहा किया जाए जिस दे उत्ते जबर हो रहा है सरकारी तौर ते पुलिस तंत्र दा। सो नौदीप कौर दी भैण राजवीर साडे नाल जुड़े हुए ने। राजवीर बहुत बहुत स्वागत है द खालस टीवी ते। सो जानकारी मिल रही है कि जमानत है जिहड़ी नौदीप नूं मिल चुकी है, केड़े-केड़े केसां दे विच जमानत मिली हैगी है? बेसिकली 3 FIR पुलिस दे वल्लों कीतीआं गईआं और 28 दिसंबर वाली FIR दे उत्ते उहदी जमानत हुई है कल ही जी। ते 25 नंबर FIR ते सैशन कोर्ट वल्लों 2 फरवरी नूं रिजेक्ट कीती गई सी बेल। ठीक है, हुण 26 नंबर ते पहला असीं अज एप्लीकेशन लगा दित्ती है कोर्ट विच ते उहदी जल्दी सुनवाई होएगी ते फिर पता लगेगा कि अगली FIR विच मजदूर मसला धरना लगाया सीगा बट इन्हां ने ओहनू ही जबरन वसूली बना के पेश किया। अच्छा, यही कह रहे भी ओह मजदूर सीगे जिहड़े जबरन वसूली नहीं कर रहे सी, ओह तां आपदी मेहनत दा पैसा जो कि हरियाणा विच अमेंडमेंट होया इस बिल इस सेक्शन दे अंदर और 384 ओहदे विच भी एक्सटॉर्शन दा हैगा ते होर भी बहुत सारियां तरहां हैगियां।
जी, ये जिहड़ा 307 दा पाया गया, एदे विच बेल मिल चुकी है कि पेंडिंग है हले? ਇਹਦੇ ਵਿੱਚ ਸੈਸ਼ਨ ਕੋਰਟ ਵਿੱਚ ਰਿਜੈਕਟ ਹੋਈ ਸੀ ਬੇਲ ਠੀਕ ਹੈ 2 ਫਰਵਰੀ ਨੂੰ। ਹੁਣ ਮਤਲਬ ਦੁਬਾਰਾ ਇੱਥੇ ਹੀ ਲਗਾਵਾਂਗੇ ਅਸੀਂ ਐਪਲੀਕੇਸ਼ਨ, 26 ਨੰਬਰ FIR ਤੇ ਲਗਾਉਣ ਤੋਂ ਬਾਅਦ 25 ਨੰਬਰ ਤੇ ਲਗਾਵਾਂਗੇ। ਓਕੇ, ਸੈਸ਼ਨ ਕੋਰਟ ਦੇ ਵਿੱਚ ਹੀ ਲਾਉਣਾ ਕਿ ਹਾਈ ਕੋਰਟ? ਹਾਈ ਕੋਰਟ ਵਿੱਚ ਜੀ, ਇੱਕ ਵਾਰੀ ਸੈਸ਼ਨ ਕੋਰਟ ਦੇ ਵਿੱਚ ਹੀ ਲਗਾ ਰਹੇ ਹਾਂ। ਠੀਕ ਹੈ, ਫਿਰ ਅਗਰ ਇੱਥੇ ਰਿਜੈਕਟ ਹੁੰਦੀ ਹੈ ਤਾਂ ਫਿਰ ਅਸੀਂ ਹਾਈ ਕੋਰਟ ਦੇ ਵਿੱਚ ਐਪਲੀਕੇਸ਼ਨ ਲਗਾਵਾਂਗੇ। ਜੀ, ਸੋ ਰਾਜਵੀਰ, ਜਿਹੜਾ ਇੰਟਰਨੈਸ਼ਨਲ ਲੈਵਲ ਤੇ ਸਪੋਰਟ ਮਿਲ ਰਹੀ ਹੈਗੀ ਹੈ, ਯੂਕੇ ਦੇ ਜਿਹੜੇ ਸੰਸਦ ਹੈਗੇ ਨੇ ਉਹਨਾਂ ਨੇ ਵੀ ਮਸਲਾ ਚੁੱਕਿਆ ਹੈ, ਜਾਂ ਫਿਰ ਮੀਨਾ ਹੈਰਿਸ ਦੀ ਗੱਲ ਕਰ ਲਈਏ, ਵੱਡੇ ਪੱਧਰ ਤੇ ਆਵਾਜ਼ ਉੱਠੀ ਹੈ, ਕੀ ਤੁਹਾਨੂੰ ਲੱਗਦਾ ਜ਼ਮਾਨਤ ਜਿਹੜੀ ਮਿਲੀ ਹੈ ਇਹ ਉਹਨਾਂ ਵੱਡੀਆਂ ਆਵਾਜ਼ਾਂ ਦਾ ਦਬਾਅ ਹੈ, ਜਾਂ ਫਿਰ ਸਿਸਟਮ ਦੇ ਵਿੱਚ ਹੀ ਇਹ ਹੋ ਰਿਹਾ ਹੈਗਾ? ਮਤਲਬ ਇਹ ਤਾਂ ਪੋਲੀਟੀਕਲ ਜਿਹੜਾ ਪ੍ਰੈਸ਼ਰ ਤਾਂ ਹੈ, ਬਹੁਤ ਸਾਰੇ ਲੋਕਾਂ ਨੇ ਇਹਦੇ ਲਈ ਆਵਾਜ਼ ਚੁੱਕੀ ਆ, ਬਹੁਤ ਸਾਰੇ ਅਲੱਗ ਅਲੱਗ ਜਗ੍ਹਾ ਤੇ ਪ੍ਰੋਟੈਸਟ ਹੋਏ ਆ, ਪ੍ਰਦਰਸ਼ਨ ਹੋਏ ਆ, ਤੇ ਬਹੁਤ ਸਾਡੇ ਕੋਲ ਫੋਨ ਵੀ ਬਹੁਤ ਅਲੱਗ ਅਲੱਗ ਜਗ੍ਹਾ ਤੋਂ ਆ ਰਹੇ ਆ ਕਿ ਅਲੱਗ ਅਲੱਗ ਤਰੀਕੇ ਨਾਲ ਹੈਲਪ ਕਰਨ ਲਈ ਲੋਕਾਂ ਨੇ ਬਹੁਤ ਫੋਨ ਆ ਰਹੇ ਆ, ਜਾਂ ਮਤਲਬ ਪ੍ਰੋਟੈਸਟ ਜਿੱਥੇ ਜਿੱਥੇ ਹੋਏ ਆ ਉਹਦੀ ਵੀ ਸੂਚਨਾ ਸਾਨੂੰ ਮਿਲ ਰਹੀ ਆ। ਤੇ ਇਹ ਸਰਕਾਰ ਦੇ ਵਿੱਚ ਬੁਰੀ ਤਰ੍ਹਾਂ ਫਸੀ ਆ, ਪੁਲਿਸ ਨੂੰ ਵੀ ਬਹੁਤ ਸਾਰੇ ਸਵਾਲ ਹੋਏ ਨੇ, ਮੀਡੀਆ ਦੇ ਅੰਦਰ ਬਹੁਤ ਸਾਰੇ ਸਵਾਲ ਨੇ। ਜੀ ਜੀ, ਇਹਦੇ ਕਰਕੇ ਵੀ ਮਤਲਬ ਬੇਲ ਮੈਨੂੰ ਲੱਗਦਾ ਹੈ ਕਿ ਪ੍ਰਭਾਵਿਤ ਹੋਇਆ, ਬੇਲ ਹੋਈ ਆ ਜੀ, ਤੇ ਬਾਕੀ ਅੱਗੇ ਦੇਖਦੇ ਆ ਅਗਰ ਮਤਲਬ ਬੇਲ ਹੁੰਦੀ ਆ। ਸ਼ਿਵ ਕੁਮਾਰ ਦਾ ਵੀ ਅੱਜ ਤੱਕ ਉਹ ਮਤਲਬ ਓਨਾ ਜ਼ਿਆਦਾ ਉਹਨੂੰ ਫਾਈਨੈਂਸ਼ੀਅਲ ਮਤਲਬ ਲੌਜਿਕ ਜੋ ਲੀਗਲ ਏਡ ਵੀ ਨਹੀਂ ਮਿਲ ਰਹੀ, ਨਹੀਂ ਮਿਲ ਪਾ ਰਹੀ, ਕਿਉਂਕਿ ਪੁਲਿਸ 16 ਜਨਵਰੀ ਤੋਂ ਅਰੈਸਟਡ ਹੈਗਾ, ਔਰ ਪੁਲਿਸ ਨਾ ਤਾਂ ਕਿਸੇ ਫੈਮਿਲੀ ਮੈਂਬਰ ਨੂੰ ਮਿਲਣ ਦੇ ਰਹੀ ਔਰ ਨਾ ਹੀ ਕਿਸੇ ਵਕੀਲ ਨੂੰ ਮਿਲਣ ਦਿੱਤਾ ਜਾ ਰਿਹਾ ਉਹਨਾਂ ਨੂੰ ਜੇਲ੍ਹ ਦੇ ਅੰਦਰ। ਅੱਛਾ, ਇਹ ਤਾਂ ਫਿਰ ਹਿਊਮਨ ਰਾਈਟਸ ਦੀ ਪੂਰੀ ਉਲੰਘਣਾ ਆਪਾਂ ਕਹਿ ਸਕਦੇ ਹਾਂ। ਬਿਲਕੁਲ ਬਿਲਕੁਲ, ਉਹਨਾਂ ਨੂੰ 16 ਜਨਵਰੀ ਨੂੰ ਅਰੈਸਟ ਕਰਨ ਤੋਂ ਬਾਅਦ 24 ਜਨਵਰੀ ਤੱਕ ਕੋਰਟ ਦੇ ਵਿੱਚ ਪ੍ਰੋਡਿਊਸ ਨਹੀਂ ਕੀਤਾ ਗਿਆ, ਫਿਰ ਉਸ ਤੋਂ ਬਾਅਦ 10 ਦਿਨ ਦਾ ਪੁਲਿਸ ਰਿਮਾਂਡ ਅਲੱਗ ਤੋਂ ਲਿਆ ਗਿਆ ਔਰ ਉਹਨੂੰ ਜ਼ਿਆਦਾ ਬਹੁਤ ਜ਼ਿਆਦਾ ਟਾਰਚਰ ਕੀਤਾ ਗਿਆ, ਔਰ ਉਹ ਮਤਲਬ ਇੱਕ ਇੱਕ ਅੱਖ ਤੋਂ ਮਤਲਬ ਉਹ ਬਲਾਈਂਡ ਵੀ ਨੇ, ਤੇ ਹਿਊਮਨ ਰਾਈਟਸ ਦਾ ਸਵਾਲ ਹੈ। ਅੱਜ ਤੱਕ ਕੋਈ ਵਕੀਲ ਉਹਨੂੰ ਨਹੀਂ ਮਿਲ ਪਾਇਆ ਕਿ ਵਕਾਲਤਨਾਮਾ ਸਾਈਨ ਕਰਾ ਕੇ ਜਾਂ ਕੁਛ ਲੀਗਲ ਵਾਲਾ ਅੱਗੇ ਉਹ ਕਦਮ ਚੱਕ ਪਾਉਣ। ਮਤਲਬ ਵਕੀਲ ਦੇ ਨਾਲ ਮੁਲਾਕਾਤ ਨਹੀਂ ਹੋਣ ਦਿੱਤੀ ਜਾ ਰਹੀ, ਜਾਂ ਵਕੀਲ ਮਿਲ ਹੀ ਨਹੀਂ ਰਿਹਾ ਉਹਨਾਂ ਦਾ ਕੇਸ ਲੜਨ ਲਈ? ਵਕੀਲ ਬਹੁਤ ਸਾਰੇ ਵਕੀਲ ਕੋਸ਼ਿਸ਼ ਕਰ ਰਹੇ ਨੇ ਉਹਨਾਂ ਨੂੰ ਮਿਲਣ ਵਾਸਤੇ, ਬਟ ਜੋ ਜੇਲ੍ਹ ਅਥਾਰਟੀ ਆ ਉਹ ਮਿਲ ਨਹੀਂ ਦੇ ਰਹੀ ਹੈਗੀ, ਔਰ ਫੈਮਿਲੀ ਮੈਂਬਰਸ ਨੂੰ ਵੀ ਨਹੀਂ ਮਿਲਣ ਦਿੱਤਾ ਗਿਆ ਹਜੇ ਤੱਕ। ਜੀ, ਤੇ ਤੁਸੀਂ ਮਿਲ ਪਾ ਰਹੇ ਹੈਗੇ ਆ ਨੌਦੀਪ ਨੂੰ? ਨੌਦੀਪ ਨੂੰ ਅਸੀਂ ਮਤਲਬ ਮੈਂ ਇੱਕ ਵਾਰੀ ਮਿਲੀ ਸੀ ਇਸ ਤੋਂ ਪਹਿਲਾਂ, ਕਿੰਨੀ ਤਰੀਕ ਨੂੰ? ਔਰ ਪੂਰਾ 1 ਮਹੀਨਾ ਹੋ ਗਿਆ ਉਹਨੂੰ ਕਰਨਾਲ ਜੇਲ੍ਹ ਦੇ ਵਿੱਚ ਉਹ ਬੰਦ ਹੈਗੀ ਆ, ਤੇ ਕੱਲ ਉਹਦਾ ਬਰਥਡੇ ਸੀਗਾ ਕਿ ਕੱਲ ਮਤਲਬ ਉਹਦਾ ਬਰਥਡੇ ਵਾਲੇ ਦਿਨ 30 ਦਿਨ ਹੋ ਗਏ ਉਹਨੂੰ ਅੰਦਰ ਬੰਦ ਨੂੰ, ਔਰ ਅਸੀਂ ਮਿਲਣ ਗਏ ਸੀ ਪਰ ਸਾਨੂੰ ਮਿਲਣ ਨਹੀਂ ਦਿੱਤਾ ਗਿਆ ਸੀ। ਕੁਛ ਕੁਛ ਚੀਜ਼ ਲੈ ਕੇ ਗਏ ਸੀ ਜਿਹਦੇ ਬਾਰੇ ਉਹਨੇ ਕਿਹਾ ਸੀਗਾ ਕਿ ਇੱਥੇ ਪਹੁੰਚਾਉਣੀ ਜ਼ਰੂਰੀ ਹੈ, ਕੁਛ ਕੁੜੀਆਂ ਨੇ ਅੰਦਰ ਜਿਨ੍ਹਾਂ ਦੇ ਕੋਲੇ ਸਮਾਨ ਨਹੀਂ ਸੀ, ਕੱਪੜੇ ਨਹੀਂ ਹੈਗੇ ਸੀਗੇ, ਜਾਂ ਹੋਰ ਮਤਲਬ ਜੋ ਬੇਸਿਕ ਨੀਡਸ ਦੀ ਉਹਨਾਂ ਨੂੰ ਜ਼ਰੂਰਤ ਸੀਗੀ, 20-25 ਕੁੜੀਆਂ ਹੈਗੀਆਂ ਨੇ ਅੰਦਰ, ਤਾਂ ਫਿਰ ਅਸੀਂ ਉਹਦੀ ਡਿਮਾਂਡ ਮਤਲਬ ਉਹਦੇ ਕਹਿਣ ਤੇ ਅਸੀਂ ਉਹ ਸਾਰੀਆਂ ਚੀਜ਼ਾਂ ਅਰੇਂਜ ਕੀਤੀਆਂ ਸੀਗੀਆਂ। ਵੀ ਲੋ ਟੂ ਟੀ ਸ਼ਰਟਸ ਵਗੈਰਾ ਸਾਡੇ ਕੋਲੇ ਸੀ ਪਰ ਸਾਨੂੰ ਮਿਲਣ ਨਹੀਂ ਦਿੱਤਾ ਗਿਆ। ਕੀ ਕਾਰਨ ਕੀ ਦੱਸਿਆ ਤੁਹਾਨੂੰ ਨਾ ਮਿਲਣ ਦਾ, ਕੀ ਕਾਰਨ? ਉਹਨਾਂ ਨੇ ਦੱਸਿਆ ਕਿ ਮਤਲਬ ਜੋ ਕੋਵਿਡ ਹੈਗਾ, ਕੋਵਿਡ ਦੇ ਕਰਕੇ ਅਸੀਂ ਨਹੀਂ ਮਿਲਣ ਦੇ ਸਕਦੇ। ਫਿਰ ਅਸੀਂ ਅੱਜ ਫਿਰ ਦੁਬਾਰਾ ਕੋਸ਼ਿਸ਼ ਕੀਤੀ, ਅੱਜ ਵੀ ਸਿਰਫ ਮੈਂ ਮਿਲ ਪਾਈ ਹਾਂ, ਔਰ ਬਹੁਤ ਸਾਰਾ ਸਮਾਨ ਅਸੀਂ ਅੰਦਰ ਨਹੀਂ ਪਹੁੰਚਾ ਪਾਏ ਜਿਹੜਾ ਉੱਥੇ ਜ਼ਰੂਰਤ ਸੀਗੀ, ਚਾਹੀਦਾ ਸੀਗਾ। ਅੱਜ ਫਿਰ ਕੀ ਗੱਲਬਾਤ, ਕਿੰਨਾ ਟਾਈਮ ਤੁਹਾਡੀ ਮੁਲਾਕਾਤ ਹੋਈ ਨੌਦੀਪ ਨਾਲ? ਮੇਰੀ 15 ਮਿੰਟ ਮਤਲਬ 13-15 ਮਿੰਟ ਗੱਲ ਹੋਈ, ਹੋ ਪਾਈ ਉਹਦੇ ਨਾਲ। ਅੱਛਾ, ਕੀ ਗੱਲਬਾਤ ਉਹਨੇ ਦੱਸੀ? ਔਰ ਅੰਦਰ ਵੀ ਮਤਲਬ ਬਹੁਤ ਸਾਰੀਆਂ ਲੜਕੀਆਂ ਦੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਆ, ਜਾਂ ਬਹੁਤ ਸਾਰੀਆਂ ਐਵੇਂ ਦੀਆਂ ਮਤਲਬ ਉਹ ਦੱਸ ਰਹੇ ਆ ਕਿ ਬਹੁਤ ਸਾਰੀਆਂ ਐਵੇਂ ਦੀਆਂ ਕੁੜੀਆਂ ਵੀ ਹੈ ਕਿ ਜਿਨ੍ਹਾਂ ਦੀ ਸਜ਼ਾ ਵੀ ਪੂਰੀ ਹੋ ਗਈ ਆ, ਬਟ ਉਹਨਾਂ ਦੀ ਜ਼ਮਾਨਤ ਨਹੀਂ ਹੋ ਪਾ ਰਹੀ ਕਿਉਂਕਿ ਪੇਰੈਂਟਸ ਵੀ ਸਪੋਰਟ ਨਹੀਂ ਕਰ ਰਹੇ, ਕਿਉਂਕਿ ਉਹ ਮਤਲਬ ਉਹ ਸਾਰੀਆਂ ਚੀਜ਼ ਦੱਸ ਰਹੇ ਸੀ ਵੀ ਜੇਲ੍ਹ ਦੇ ਅੰਦਰ ਕਿਵੇਂ ਮਤਲਬ ਉਹੀ ਸਾਰੀਆਂ ਚੀਜ਼ਾਂ, ਭੇਦਭਾਵ ਕਿਵੇਂ ਦੇਖਦਾ ਕਿ ਫੈਮਿਲੀ ਸਪੋਰਟ ਨਹੀਂ ਕਰਦੀ ਆ, ਮਤਲਬ ਉਸ ਤਰੀਕੇ ਨਾਲ ਉਹਨਾਂ ਕੁੜੀਆਂ ਨਾਲ ਕੱਪੜੇ ਨਹੀਂ ਹੈ ਜਾਂ ਬਾਕੀ ਸਾਰੇ ਅਰੇਂਜਮੈਂਟਸ ਨਹੀਂ ਹੈ, ਬਹੁਤ ਸਾਰੇ ਕੋਲੇ ਵਕੀਲ ਨਹੀਂ ਹੈ, ਉਹ ਕਹਿ ਰਹੀ ਹੈ ਵੀ ਆਪਾਂ ਉਹਨਾਂ ਲਈ ਵਕੀਲ ਦਾ ਅਰੇਂਜਮੈਂਟ ਕਰਵਾਈਏ, ਤਾਂ ਉਹ ਥੋੜੀਆਂ ਉਹਦੀਆਂ ਟੈਨਸ਼ਨਸ ਨੇ।
ਅੱਛਾ ਤੇ ਉਹਦੇ ਲਈ ਅਸੀਂ ਕਰਾਂਗੇ ਵੀ ਮਤਲਬ ਲਾਇਰਸ ਨਾਲ ਗੱਲ ਵੀ ਹੋਈ ਸੀ ਉਹਨਾਂ ਕੁੜੀਆਂ ਨੂੰ ਵੀ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਮਤਲਬ ਜਿਹੜੀਆਂ ਲੜਕੀਆਂ ਨੇ ਉਹਨਾਂ ਦਾ ਇਸ ਕੇਸ ਨਾਲ ਤਾਂ ਕੋਈ ਸੰਬੰਧ ਨਹੀਂ ਹੈ, ਨੌਦੀਪ ਦੇ ਨਾਲ ਦੀ ਤਾਂ ਨਹੀਂ, ਉਹ ਤਾਂ ਇਸ ਕੇਸ ਪਹਿਲਾਂ ਨਾਲ ਦੀਆਂ ਕੋਈ ਸੰਬੰਧ ਨਹੀਂ ਹੈ। ਜੀ, ਉਹ ਨੌਦੀਪ ਨਾਲ ਉਹਨਾਂ ਦੇ ਸੰਪਰਕ ਹੋਇਆ ਠੀਕ ਹੈ, ਤੇ ਉਹਨਾਂ ਨਾਲ ਹੀ ਉਹਦੀ ਗੱਲ ਹੋਈ ਹੈ। ਤੇ ਬਾਕੀ ਤੁਸੀਂ ਦੱਸਿਆ ਇੱਕ ਬਹੁਤ ਚੰਗੀ ਗੱਲ ਹੈ ਕਿ ਨੌਦੀਪ ਠੀਕ ਹੈ, ਚੜ੍ਹਦੀ ਕਲਾ ਦੇ ਵਿੱਚ ਹੈ, ਤੇ ਜਿਹੜਾ ਤੁਸੀਂ ਪਹਿਲਾਂ ਗੱਲਾਂ ਹੋਈਆਂ ਨੇ ਕਿ ਸ਼ੋਸ਼ਣ ਵੀ ਕੀਤਾ ਗਿਆ, ਫਿਜ਼ੀਕਲੀ ਟੌਰਚਰ ਕੀਤਾ ਗਿਆ, ਉਸ ਤਰ੍ਹਾਂ ਦੀ ਤਾਂ ਨਹੀਂ ਕੋਈ ਖਬਰ ਦਿੱਤੀ, ਉਸ ਕੀ ਉਹਦੇ 'ਚ ਸੁਧਾਰ ਆਇਆ ਪੁਲਿਸ ਦੇ ਰਵੱਈਏ 'ਚ? ਜੇਲ੍ਹ ਦੇ ਅੰਦਰ ਉਹਦੇ ਨਾਲ ਐਵੇਂ ਦਾ ਮਤਲਬ ਕੋਈ ਟੌਰਚਰ ਨਹੀਂ ਹੋਇਆ। ਅਸੀਂ ਪੁਲਿਸ ਜਦੋਂ ਪੁਲਿਸ ਨੇ ਅਰੈਸਟ ਕੀਤਾ, ਪੁਲਿਸ ਕਸਟਡੀ ਦੇ ਅੰਦਰ ਹੀ ਟੌਰਚਰ ਹੋਇਆ ਇਹ ਲਗਾਤਾਰ ਕਿਹਾ, ਔਰ ਪੁਲਿਸ ਨੇ ਮੈਡੀਕਲ ਕਰਵਾਉਣ ਤੋਂ ਬਿਨਾਂ ਹੀ ਉਹਨੂੰ ਜੇਲ੍ਹ ਵਿੱਚ ਭੇਜਿਆ ਗਿਆ, ਜੋ ਕਿ ਲੀਗਲੀ ਗਲਤ ਹੈਗਾ। ਤੇ ਫਿਰ ਉਸ ਤੋਂ ਬਾਅਦ ਅਸੀਂ 14 ਜਨਵਰੀ ਨੂੰ ਹੀ ਮੈਡੀਕਲ ਲਈ ਅਪਲਾਈ ਕਰ ਦਿੱਤਾ ਸੀ ਕੋਰਟ ਦੇ ਅੰਦਰ, ਤੇ ਕੋਰਟ ਦੇ ਆਰਡਰ ਹੋਇਆ ਸੀਗਾ। ਉਸ ਤੋਂ ਬਾਅਦ ਜੇਲ੍ਹ ਅਥਾਰਟੀਜ਼ ਨੇ ਬਹੁਤ ਲੇਟ ਕੀਤਾ, 10 ਦਿਨ ਤੱਕ ਡਿਲੇ ਕੀਤਾ। ਫਿਰ 25 ਜਨਵਰੀ ਨੂੰ ਮੈਡੀਕਲ ਉਹਦਾ ਹੋ ਪਾਇਆ, ਹਜੇ ਤੱਕ ਸਾਨੂੰ ਮੈਡੀਕਲ ਰਿਪੋਰਟ ਨਹੀਂ ਮਿਲੀ। ਓਕੇ, ਤੇ ਨੌਦੀਪ ਦਾ ਜਿਹੜਾ ਕੇਸ ਕਿਹੜੇ ਵਕੀਲ ਲੜ ਰਹੇ ਹੈਗੇ ਨੇ? ਉਹ ਜਤਿੰਦਰ ਸਿੰਘ ਨੇ ਜੋ ਸੋਨੀਪਤ ਡਿਸਟ੍ਰਿਕਟ ਕੋਰਟ ਵਿੱਚ ਦੇਖ ਰਹੇ ਨੇ, ਔਰ ਅਗਰ ਇਧਰ ਬੇਲ ਨਹੀਂ ਹੁੰਦੀ ਤਾਂ ਫਿਰ ਹਾਈ ਕੋਰਟ ਦੇ ਅੰਦਰ ਵੀ ਆਰਐਸ ਚੀਮਾ ਨੇ ਜੋ ਕੋਸ਼ਿਸ਼ ਕਰ ਰਹੇ ਨੇ। ਠੀਕ ਹੈ, ਸੋ ਰਾਜਵੀਰ ਕਿਸੇ ਵੀ ਤਰੀਕੇ ਦੀ, ਕਿਉਂਕਿ ਬਹੁਤ ਸਾਰੀ ਸਪੋਰਟ ਹੈ ਜਿਹੜੀ ਉਹ ਨੌਦੀਪ ਦੇ ਹੱਕ ਦੇ ਵਿੱਚ ਹੈਗੀ ਹੈ, ਤਕਰੀਬਨ ਸਾਰਾ ਭਾਈਚਾਰਾ, ਸਾਰੀ ਦੁਨੀਆ ਆਪਾਂ ਕਹਿ ਸਕਦੇ ਹਾਂ ਸਪੋਰਟ ਦੇ ਵਿੱਚ ਹੈ, ਸਾਰਿਆਂ ਨੂੰ ਲੱਗ ਰਿਹਾ ਕਿ ਗਲਤ ਹੋਇਆ ਨੌਦੀਪ ਦੇ ਨਾਲ, ਕਿਸੇ ਵੀ ਇਹੋ ਜਿਹੀ ਸਪੋਰਟ ਦੀ ਹੋਰ ਲੋੜ ਹੈ ਜਿਹਦੇ ਲਈ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ? ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿੰਨੇ ਵੀ ਲੋਕ ਜੇਲ੍ਹ ਵਿੱਚ ਨੇ ਉਹਨਾਂ ਲਈ ਸਾਰਿਆਂ ਲਈ ਬੋਲਣਾ ਚਾਹੀਦਾ। ਨੌਦੀਪ ਲਈ ਵੀ ਆਵਾਜ਼ ਉੱਠ ਰਹੀ ਆ, ਪਰ ਸ਼ਿਵ ਕੁਮਾਰ ਲਈ ਵੀ ਆਵਾਜ਼ ਉਠਾਉਣੀ ਚਾਹੀਦੀ ਆ, ਜਿਹਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ। ਸਾਨੂੰ ਇੰਨੀ ਵੀ ਖਬਰ ਮਿਲ ਰਹੀ ਹੈ ਕਿ ਉਹਦੇ ਮਤਲਬ ਉਹਨਾਂ ਤੱਕ ਹੈ ਕਿ ਉਹਦੇ ਪੈਰ ਵੀ ਫਟੇ ਹੋਏ ਨੇ, ਇੰਨਾ ਉਹਨੂੰ ਟੌਰਚਰ ਕੀਤਾ ਗਿਆ ਪੁਲਿਸ ਦੁਆਰਾ। ਤੇ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਰਿਆਂ ਦੀ ਰਿਹਾਈ ਦੇ ਲਈ, ਜਿਹੜੇ ਝੂਠੇ ਕੇਸ ਹੈਗੇ ਆ ਉਹ ਵਾਪਿਸ ਕਰਵਾਉਣ ਦੇ ਲਈ, ਜਿਹੜੇ ਕਿਸਾਨ ਵੀ ਅੰਦਰ ਹੈਗੇ ਆ ਉਹਨਾਂ ਨੂੰ ਵੀ ਰਿਹਾ ਕਰਵਾਉਣ ਦੇ ਲਈ ਆਪਾਂ ਨੂੰ ਅੰਦੋਲਨ ਵਿੱਚ ਸਕ੍ਰਿਯ ਹੋਣਾ ਚਾਹੀਦਾ, ਉਹਨਾਂ ਲਈ ਆਵਾਜ਼ ਉਠਾਉਣੀ ਚਾਹੀਦੀ, ਭਾਵੇਂ ਸੋਸ਼ਲ ਮੀਡੀਆ ਤੇ ਹੋਵੇ ਜਾਂ ਚਾਹੇ ਕਿਸੇ ਵੀ ਤਰੀਕੇ ਨਾਲ। ਜੀ ਜੀ, ਤਾਂ ਕਿ ਕਿਸੇ ਨਾਲ ਐਵੇਂ ਦਾ ਕੁਛ ਗਲਤ ਨਾ ਹੋ ਪਾਵੇ। ਜੀ ਬਿਲਕੁਲ ਰਾਜਵੀਰ, ਬਹੁਤ ਸਾਰੇ ਲੋਕ ਹੋਣਗੇ ਜਿਹੜੇ ਨਹੀਂ ਜਾਣਦੇ ਕਿ ਸ਼ਿਵ ਕੁਮਾਰ ਕੌਣ ਹੈ, ਸ਼ਿਵ ਕੁਮਾਰ ਨੂੰ ਕਿਉਂ ਫੜਿਆ ਗਿਆ, ਨੌਦੀਪ ਕੌਰ ਦੇ ਨਾਲ ਕੇਸ ਨਾਲ ਕੀ ਲਿੰਕ ਹੈਗਾ, ਤੁਸੀਂ ਥੋੜਾ ਜਿਹਾ ਬਰੀਫ ਕਰ ਦੋਗੇ? ਹਾਂਜੀ, ਨੌਦੀਪ ਕੌਰ ਨੂੰ 12 ਜਨਵਰੀ ਨੂੰ ਅਰੈਸਟ ਕੀਤਾ ਗਿਆ, ਮਜ਼ਦੂਰਾਂ ਦੇ ਕਿਸਾਨ ਅੰਦੋਲਨ ਦੇ ਹਿੱਸਾ ਹੁੰਦੇ ਹੋਏ ਮਜ਼ਦੂਰਾਂ ਲਈ ਅੰਦੋਲਨ ਕਰ ਰਹੇ ਸੀਗੇ, ਹੋ ਕੇ ਉਹਨਾਂ ਦੀਆਂ ਵੇਜਿਸ ਦਿੱਤੀਆਂ ਜਾਣ। ਜੀ, ਤੇ ਜੋ ਮਜ਼ਦੂਰ ਅਧਿਕਾਰ ਸੰਗਠਨ ਦਾ ਦੇ ਵਿੱਚ ਕੰਮ ਕਰ ਰਹੀ ਹੈ ਨੌਦੀਪ, ਉਹਦੀ ਪ੍ਰੈਜ਼ੀਡੈਂਟ ਨੇ ਮਜ਼ਦੂਰ ਅਧਿਕਾਰ ਸੰਗਠਨ ਦੇ ਸ਼ਿਵ ਕੁਮਾਰ, ਉਹ ਉਸ ਦਿਨ ਅੰਦੋਲਨ ਮਤਲਬ ਉਸ ਦਿਨ ਪ੍ਰੋਟੈਸਟ ਵਿੱਚ ਵੀ ਨਹੀਂ ਸੀ, ਫਿਰ ਵੀ ਉਹਨਾਂ ਨੂੰ ਅਰੈਸਟ ਕੀਤਾ ਗਿਆ। ਠੀਕ ਹੈ, ਅਜੇ ਤੱਕ ਉਹ ਜੇਲ੍ਹ ਵਿੱਚ ਨੇ, ਉਹ ਸੋਨੀਪਤ ਜੇਲ੍ਹ ਵਿੱਚ ਬੰਦ ਨੇ ਹੁਣ। ਤੇ ਨੌਦੀਪ ਕਦੋਂ ਤੋਂ ਇਸ ਸੰਗਠਨ ਦੇ ਨਾਲ ਕੰਮ ਕਰਦੀ ਹੈ ਤੇ ਇਹ ਸੰਗਠਨ ਬਣਿਆ ਕਦੋਂ ਹੈਗਾ ਰਾਜਵੀਰ, ਇਸ ਬਾਰੇ ਪਤਾ ਤੁਹਾਨੂੰ? ਇਹ ਲਗਭਗ 3 ਸਾਲ ਪਹਿਲਾਂ ਇਹ ਸੰਗਠਨ ਬਣਿਆ, ਮਜ਼ਦੂਰ ਅਧਿਕਾਰ ਸੰਗਠਨ ਕੁੰਡਲੀ ਦੇ ਵਿੱਚ, ਔਰ ਇਹ ਮਤਲਬ ਨੌਦੀਪ ਦੇ ਵਿੱਚ 4 ਮਹੀਨੇ ਪਹਿਲਾਂ ਤੋਂ ਕੰਮ ਕਰ ਰਹੀ ਸੀ। ਠੀਕ ਹੈ, ਤੇ ਇਹ ਵੀ ਜੋ ਜਾਣਕਾਰੀਆਂ ਮੀਡੀਆ ਦੇ ਵਿੱਚ ਛਪਦੀਆਂ ਨੇ ਕਿ ਨੌਦੀਪ ਇਸੇ ਕੰਪਨੀ ਦੇ ਵਿੱਚ ਕੰਮ ਕਰਦੀ ਸੀ ਜਿਹਦੇ ਨਾਲ ਹੁਣ ਉਹ ਜਿਹੜੀ ਜਿਹੜੀ ਫੈਕਟਰੀ ਦੇ ਨਾਲ ਲੜਾਈ ਲੜ ਰਹੀ ਸੀ ਮਜ਼ਦੂਰਾਂ ਦੀ, ਮਜ਼ਦੂਰੀ ਪੈਂਡਿੰਗ ਮਜ਼ਦੂਰੀ ਦਿਵਾਉਣ ਦੇ ਵਾਸਤੇ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ? ਉਹ ਫੈਕਟਰੀ ਵਿੱਚ ਕੰਮ ਕਰ ਰਹੀ ਸੀ, ਸੇਮ ਕੰਪਨੀ ਹੈ ਕੁੰਡਲੀ ਦੇ ਵਿੱਚ। ਠੀਕ ਹੈ, ਉਹਦੇ ਵਿੱਚ ਕੰਮ ਕਰਦੀ ਸੀ, ਫਿਰ ਕਿਸਾਨ ਅੰਦੋਲਨ ਦਾ ਹਿੱਸਾ ਹੋਣ ਦੇ ਕਰਕੇ ਉਹਨੂੰ ਉੱਥੇ ਵੀ ਜੋਬ ਵਿੱਚੋਂ ਕੱਢ ਦਿੱਤਾ ਗਿਆ, ਬਟ ਉਹ ਫਿਰ ਵੀ ਵੇਜਿਸ ਲਈ ਆਮ ਮਜ਼ਦੂਰਾਂ ਦੇ ਨਾਲ ਜੋ ਸੰਘਰਸ਼ ਕਰ ਰਹੇ ਸੀਗੇ ਉਹਨਾਂ ਨਾਲ ਖੜੇ ਰਹੇ। ਇਸੇ ਕਰਕੇ ਮਤਲਬ ਸਰਕਾਰ ਨੂੰ ਇੱਕ ਖਤਰਾ ਵੀ ਲੱਗਦਾ ਹੈ ਕਿ ਜੇ ਮਜ਼ਦੂਰ ਕਿਸਾਨਾਂ ਦੀ ਏਕਤਾ ਹੁੰਦੀ ਹੈ ਤਾਂ ਉਹਨਾਂ ਲਈ ਹੋਰ ਵੀ ਮੁਸ਼ਕਿਲ ਹੋ ਜਾਏਗਾ, ਜਿਸ ਤਰੀਕੇ ਦੇ ਕਾਨੂੰਨ ਅੱਗੇ ਲੈ ਕੇ ਆ ਰਹੀ ਹੈ ਸਰਕਾਰ। ਜੀ ਜੀ, ਰਾਜਵੀਰ ਨੌਦੀਪ ਕੀ ਕੀ ਕੰਮ ਇਸ ਫੈਕਟਰੀ ਵਿੱਚ ਕਰਦੇ ਸੀ? ਪੜ੍ਹਾਈ ਵੀ ਉਹਨਾਂ ਦੀ ਜਾਰੀ ਹੈ ਨਾਲ ਨਾਲ, ਕਿਹੜੀ ਨੌਕਰੀ ਉਹ ਕਰਦੇ ਸੀ? ਮਤਲਬ ਲੋਕਡਾਊਨ ਵਿੱਚ ਹੋਰ ਵੀ ਜ਼ਿਆਦਾ ਕ੍ਰਾਈਸਿਸ ਵਧਿਆ ਹੈਗਾ ਸਾਰੇ ਲੋਕਾਂ ਦਾ ਹੀ। ਹਾਂਜੀ, ਤੇ ਉਹਦੇ ਕਰਕੇ ਮਤਲਬ ਸਾਡੇ ਫੈਮਿਲੀ ਦੇ ਹੀ ਕੁਛ ਆਰਥਿਕ ਹਾਲਤ ਦੇ ਕਾਰਨ ਉਹਨੂੰ ਜੋਬ ਕਰਨੀ ਪੈ ਰਹੀ ਸੀ, ਨਾਲ ਨਾਲ ਉਹਨੂੰ ਦਿੱਲੀ ਕਾਲਜ ਵਿੱਚ, ਦਿੱਲੀ ਯੂਨੀਵਰਸਿਟੀ ਦੇ ਵਿੱਚ ਗ੍ਰੈਜੂਏਸ਼ਨ ਲਈ ਅਪਲਾਈ ਕੀਤਾ ਸੀਗਾ। ਠੀਕ ਹੈ, ਉਹਦਾ ਇਹੀ ਮਤਲਬ ਕੋਸ਼ਿਸ਼ ਸੀਗੀ ਕਿ
ਐਡਮਿਸ਼ਨ ਦੇ ਨਾਲ ਨਾਲ ਉਹ ਪਾਰਟ ਟਾਈਮ ਜੌਬ ਕਰਕੇ ਅੱਗੇ ਸਟੱਡੀ ਨੂੰ ਕੰਟੀਨਿਊ ਕਰੇ ਜੀ। ਸੋ ਰਾਜਵੀਰ, ਜਿਹੜੇ ਕਿਸਾਨ ਲੀਡਰ ਹੈਗੇ ਨੇ ਜਾਂ ਸੰਯੁਕਤ ਕਿਸਾਨ ਮੋਰਚਾ ਜਾਂ ਜਿੰਨਾ ਵੀ ਜਿਹੜਾ ਮੋਰਚਾ ਇਹ ਚੱਲ ਰਿਹਾ ਉਹਦੇ ਲੀਡਰ ਹੈਗੇ ਨੇ ਜਿਹੜੇ ਕਿਸਾਨ, ਉਹਨਾਂ ਦੇ ਵੱਲੋਂ ਸਪੋਰਟ ਮਿਲੀ ਹੈ? ਕੋਈ ਫੋਨ ਕਿਸੇ ਨੇ ਕੀਤਾ ਹੈਗਾ ਕੁਛ ਏਦਾਂ ਦੀ ਮਦਦ ਦੀ ਕੋਈ ਪੇਸ਼ਕਸ਼ ਕੀਤੀ ਹੈ? ਹਾਂਜੀ, ਕੁਛ ਕੁਛ ਕਿਸਾਨ ਲੀਡਰ ਲਗਾਤਾਰ ਮਤਲਬ ਕੁਛ ਕੁਛ ਚੀਜ਼ਾਂ ਸਾਡੀ ਹੈਲਪ ਕਰ ਰਹੇ ਹੈਗੇ ਆ ਜੀ। ਫਿਲਹਾਲ ਤਾਂ ਮਤਲਬ ਮੈਂ ਅੱਜ ਕਰਨਾਲ ਜੇਲ ਵਿੱਚ ਨੌਜਵਾਨ ਨੂੰ ਮਿਲਣ ਆਈ ਸੀ ਤੇ ਫਿਲਹਾਲ ਹੁਣ ਮੈਂ ਵਾਪਿਸ ਜਾ ਰਹੀ ਹਾਂ ਸਿੰਘੂ ਬਾਰਡਰ ਤੇ। ਠੀਕ ਹੈ, ਤੇ ਫਿਰ ਅੱਗੇ ਅਜੇ ਬੇਲ ਦਾ ਜੋ ਬਾਕੀ ਪ੍ਰੋਸੈਸ ਦੇਖਾਂਗੇ ਕਿ। ਅੱਛਾ, ਅਸੀਂ ਸਿੰਘੂ ਬਾਰਡਰ ਤੇ ਲਗਾਤਾਰ ਡਟੇ ਹੋਏ ਹਾਂ ਕਿਸਾਨਾਂ ਦੇ ਸੰਘਰਸ਼ ਵਿੱਚ। ਹਾਂਜੀ ਹਾਂਜੀ, ਠੀਕ ਹੈ। ਤੇ ਨੌਦੀਪ ਨੇ ਕੋਈ ਸੁਨੇਹਾ ਦਿੱਤਾ ਹੈ ਕਿਸਾਨਾਂ ਦੇ ਸੰਘਰਸ਼ ਲਈ ਜਾਂ ਫਿਰ ਜਿਹੜੇ ਕਿਰਤੀਆਂ ਦੇ ਲਈ ਲੜਾਈ ਲੜ ਰਹੀ ਸੀ ਜੇਲ੍ਹ ਦੇ ਵਿੱਚੋਂ? ਉਹਦਾ ਲੋਕਾਂ ਨੂੰ ਤਾਂ ਇਹੀ ਮੈਸੇਜ ਜੋ ਅਸੀਂ ਰਿਕਾਰਡ ਕਰਕੇ ਵੀ ਅਸੀਂ ਦਿੱਤਾ ਸੀਗਾ, ਮਤਲਬ ਮੀਡੀਆ ਦੇ ਵਿੱਚ ਵੀ ਭੇਜਿਆ ਸੀਗਾ ਕਿ ਉਹ ਜਨਮ ਦਿਨ ਤੋਂ ਪਹਿਲਾਂ ਦਾ ਉਹਦਾ ਮੈਸੇਜ ਸੀਗਾ ਕਿ ਸਾਰੇ ਲੋਕ ਜਿੰਨੇ ਵੀ ਲੜ ਰਹੇ ਨੇ ਉਹ ਮਤਲਬ ਉਹਨਾਂ ਦਾ ਸ਼ੁਕਰੀਆ ਕਰ ਰਹੇ ਸੀ ਔਰ ਇਹ ਕਹਿ ਰਹੀ ਸੀ ਵੀ ਉਹ ਬਾਹਰ ਆ ਕੇ ਵੀ ਇਸ ਅੰਦੋਲਨ ਦਾ ਹਿੱਸਾ ਬਣੂਗੀ, ਇਹ ਨਹੀਂ ਹੈ ਕਿ ਉਹ ਨਹੀਂ ਬੋਲੂਗੀ ਲੋਕਾਂ ਲਈ, ਉਹ ਲੜਦੀ ਰਹੂਗੀ ਜੀ, ਇਹ ਉਹਨਾਂ ਦਾ ਮੈਸੇਜ ਸੀ ਜੀ। ਰਾਜਵੀਰ, ਨੌਦੀਪ ਦੇ ਕੱਲ ਵਾਲਾ ਜਿਹੜਾ ਜਨਮ ਦਿਨ ਹੈ ਉਹ ਜੇਲ੍ਹ ਦੇ ਵਿੱਚ ਬੀਤਿਆ, ਇਸ ਤੋਂ ਪਹਿਲਾਂ ਜਦੋਂ ਨੌਦੀਪ ਦਾ ਜਨਮ ਦਿਨ ਆਉਂਦਾ ਸੀ ਹਰ ਸਾਲ ਤੋਂ ਕਿਵੇਂ ਮਨਾਉਂਦੀ ਸੀ? ਨੋਰਮਲੀ ਤਾਂ ਮਤਲਬ ਜੋ ਜ਼ਿਆਦਾ ਉਵੇਂ ਮਤਲਬ ਐਵੇਂ ਨਹੀਂ ਗਾ ਕਿ ਬਹੁਤ ਜ਼ਿਆਦਾ ਕੇਕ ਕੱਟਿਆ ਜਾਂਦਾ ਜਾਂ ਉਵੇਂ ਮਤਲਬ ਜਿਸ ਕਿਸਮ ਦੀਆਂ ਇਕਨੋਮਿਕ ਹਾਲਤਾਂ ਘਰ ਦੀਆਂ ਹੁੰਦੀਆਂ ਨੇ, ਬਟ ਇਸ ਵਾਰੀ ਮਤਲਬ ਅਸੀਂ ਵੀ ਉਹਨੂੰ ਇੱਕ ਕਾਰਡ ਲਿਖਿਆ ਸੀਗਾ ਕਿ ਸਾਰਿਆਂ ਨਾਲੋਂ ਵਧੀਆ ਜਨਮ ਤੇਰਾ ਜਨਮ ਦਿਨ 2021 ਵਾਲਾ ਹੈ ਤੇਰਾ, ਔਰ ਜਦੋਂ ਬਹੁਤ ਸਾਰੇ ਲੋਕ ਤੇਰੇ ਨਾਲ ਖੜੇ ਨੇ ਤੇ ਤੇਰੇ ਲਈ ਸ਼ੁਭ ਕਾਮਨਾਵਾਂ ਕਰ ਰਹੇ ਨੇ ਜੀ, ਤੇ ਇਹੀ ਉਹਦਾ ਮੰਨਣਾ ਵੀ ਹੈ। ਮਤਲਬ ਉਹ ਵੇਟ ਮਤਲਬ ਜਦੋਂ ਮੈਂ ਮਿਲੀ ਉਹਨੂੰ ਕਹਿ ਰਹੀ ਸੀਗੀ ਮੈਂ ਵੇਟ ਕਰ ਰਹੀ ਸੀਗੀ ਵੀ ਉਹ ਆਉਣਗੇ ਬਟ ਨਹੀਂ ਆ ਪਾਏ, ਤਾਂ ਜਿਹੜੇ ਅੰਦਰ ਜੇਲ੍ਹ ਦੇ ਅੰਦਰ ਬਹੁਤ ਸਾਰੀਆਂ ਕੁੜੀਆਂ ਨੇ ਉਹਨਾਂ ਨੇ ਉਹਦਾ ਬਰਥਡੇ ਸੈਲੀਬ੍ਰੇਟ ਕੀਤਾ, ਔਰ ਕਿਉਂਕਿ ਅੰਦਰ ਵੀ ਬਹੁਤ ਸਾਰੇ ਜਿਹੜਾ ਨੂੰ ਪਤਾ ਹੈਗਾ ਕਿ ਨੌਦੀਪ ਮਤਲਬ ਲੋਕਾਂ ਲਈ ਲੜਨ ਦੇ ਕਰਕੇ ਜੇਲ੍ਹ ਵਿੱਚ ਆਈ ਹੈ ਤੇ ਉਹਦੀ ਬਹੁਤ ਰਿਸਪੈਕਟ ਵੀ ਕਰਦੇ ਨੇ ਜੇਲ੍ਹ ਵਿੱਚ ਔਰ ਬਹੁਤ ਲੋਕਾਂ ਨੂੰ ਹੈਲਪ ਵੀ ਕਰ ਰਹੀ ਹੈਗੀ ਨੌਦੀਪ ਜੀ ਜੀ, ਤੇ ਉਸ ਤਰੀਕੇ ਨਾਲ ਉਹ ਕਹਿ ਰਹੀ ਸੀ ਮੈਨੂੰ ਚੰਗਾ ਲੱਗਿਆ ਵੀ ਬਹੁਤ ਸਾਰੇ ਲੋਕ ਨਾਲ ਵੀ ਜੀ ਜੀ। ਸੋ ਰਾਜਵੀਰ, ਮੈਂ ਆਖਰੀ ਕੁਸ਼ਚਨ ਪੁੱਛੂੰਗੀ ਕਿ ਤੁਹਾਡੇ ਮਾਤਾ ਪਿਤਾ ਦਾ ਕੀ ਹਾਲ ਹੈ? ਠੀਕ ਨੇ? ਜ਼ਿਆਦਾ ਫਿਕਰ ਦੇ ਵਿੱਚ ਤਾਂ ਨਹੀਂ ਹੈਗੇ? ਹਾਂਜੀ, ਫਿਕਰ ਤਾਂ ਹੁੰਦੀ ਹੈ ਬਟ ਮੇਰੇ ਮੰਮੀ ਦਾ ਵੀ ਇਹੀ ਮੈਸੇਜ ਸੀਗਾ ਕਿ ਕੁੜੀਆਂ ਨੂੰ ਅੱਗੇ ਆਉਣਾ ਚਾਹੀਦਾ ਸਾਡੀ ਫੈਮਿਲੀ ਦੇ ਵਿੱਚੋਂ, ਅਗਰ ਮੈਂ ਖੁਦ ਦੱਸਾਂ ਤਾਂ ਮੇਰੀ ਮੰਮੀ ਐਕਟਿਵ ਰਹੇ ਔਰ ਅਸੀਂ ਸਾਰੀਆਂ ਜੋ ਵੀ ਕੁੜੀਆਂ ਹੈਗੀਆਂ ਮਤਲਬ ਉਹਨਾਂ ਦੀਆਂ ਧੀਆਂ ਹੈਗੀਆਂ ਸਾਰੀਆਂ ਐਕਟਿਵ ਹੈਗੀਆਂ ਤੇ ਘਰ ਵਿੱਚੋਂ ਸਾਰੀਆਂ ਔਰਤਾਂ ਐਕਟਿਵ ਹੈਗੀਆਂ, ਸੋਸਾਇਟੀ ਦੇ ਵਿੱਚ ਇਹ ਬਹੁਤ ਵੱਡੀ ਗੱਲ ਆ ਤੇ ਉਹਨਾਂ ਦਾ ਵੀ ਮੈਸੇਜ ਸੀਗਾ ਕਿ ਕੁੜੀਆਂ ਨੂੰ ਅੱਗੇ ਆਉਣਾ ਚਾਹੀਦਾ ਤੇ ਲੜਦੇ ਰਹਿਣਾ ਚਾਹੀਦਾ, ਨਹੀਂ ਤਾਂ ਇਹ ਸਮਾਜ ਸਾਨੂੰ ਜੀਣ ਨਹੀਂ ਦੇਊਗਾ, ਲੜਾਈ ਨਹੀਂ ਛੱਡਣੀ ਚਾਹੀਦੀ ਜੀ ਜੀ। ਮਤਲਬ ਤੁਹਾਡੇ ਮੰਮੀ ਵੀ ਪਹਿਲਾਂ ਲੋਕਾਂ ਦੇ ਹੱਕਾਂ ਲਈ ਲੜਦੇ ਰਹਿੰਦੇ ਨੇ, ਇਹ ਤੁਸੀਂ ਕਹਿ ਰਹੇ ਹੋ ਐਕਟਿਵ? ਜੀ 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 ਜੀ। ਬਹੁਤ ਬਹੁਤ ਧੰਨਵਾਦ ਰਾਜਵੀਰ ਤੁਹਾਡੇ ਨਾਲ ਗੱਲਬਾਤ ਕਰਨ ਦੇ ਲਈ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਨੇ ਵੀ ਨੌਦੀਪ ਕੌਰ ਨੂੰ ਇੱਕ ਕੇਸ ਦੇ ਵਿੱਚ ਮਿਲੀ ਜ਼ਮਾਨਤ ਦੀ ਜਾਣਕਾਰੀ ਦਿੱਤੀ ਹੈ ਅਤੇ ਕਿਹਾ ਕਿ ਨੌਦੀਪ ਕੌਰ ਅਗਲੇ ਹਫ਼ਤੇ ਤੱਕ ਜੇਲ੍ਹ 'ਚੋਂ ਰਿਹਾਅ ਹੋ ਜਾਏਗੀ, ਇਸ ਦੀ ਆਸ ਪ੍ਰਗਟਾਈ ਹੈ ਮਨਜਿੰਦਰ ਸਿੰਘ ਸਿਰਸਾ ਨੇ। ਯੂਕੇ ਦੇ ਪਹਿਲੇ ਦਸਤਾਰਧਾਰੀ ਸਾਂਸਦ ਤਰਮਨਜੀਤ ਸਿੰਘ ਢੇਸੀ ਨੇ ਵੀ ਨੌਦੀਪ ਕੌਰ ਦੀ ਗ੍ਰਿਫਤਾਰੀ ਦਾ ਵਿਰੋਧ ਕੀਤਾ ਹੈ, ਟਵੀਟ ਕੀਤਾ ਹੈ ਨੌਦੀਪ ਕੌਰ ਨੂੰ ਰਿਹਾਅ ਕਰਨ ਦੇ ਲਈ। ਇਸ ਦੇ ਨਾਲ ਹੀ ਅਮਰੀਕਾ ਦੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਦੀ ਭਾਣਜੀ ਮੀਨਾ ਹੈਰਿਸ ਨੇ ਵੀ ਨੌਦੀਪ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ। ਅਸੀਂ ਵੀ ਆਸ ਪ੍ਰਗਟਾਉਂਦੇ ਹਾਂ ਕਿ ਕਿਰਤੀਆਂ ਦੀ ਇਹ ਧੀ ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਇੱਕ ਪਿੰਡ ਦੀ ਰਹਿਣ ਵਾਲੀ ਹੈ। ਤਿੰਨ ਭੈਣਾਂ ਨੇ, ਮਾਂ ਅਤੇ ਪਿਓ ਜਿਹੜੇ ਉਹ ਵੀ ਕਿਰਤੀਆਂ ਦੇ ਹੱਕਾਂ ਲਈ ਲਗਾਤਾਰ ਲੜਦੇ ਰਹਿੰਦੇ ਨੇ। ਉਸ ਧੀ ਨੂੰ ਜਿਹੜੀ ਕਿ ਹਲੇ ਆਪਦੀ ਪੜ੍ਹਾਈ ਗ੍ਰੈਜੂਏਸ਼ਨ ਦੀ ਪੜ੍ਹਾਈ ਸ਼ੁਰੂ ਕਰਨ ਵਾਲੀ ਸੀ, ਕਿਰਤੀਆਂ ਦੇ ਹੱਕਾਂ ਲਈ ਲੜ ਰਹੀ ਸੀ, ਉਸ ਨੂੰ ਜੇ ਬਹੁਤ ਹੀ ਖਤਰਨਾਕ ਧਰਾਵਾਂ ਲਾ ਕੇ ਜੇਲ੍ਹ ਦੇ ਵਿੱਚ ਸੁੱਟਿਆ ਗਿਆ ਹੈ ਤਾਂ ਇਸ ਤੋਂ ਵੱਧ ਸ਼ਰਮਸਾਰ ਕਰਨ ਵਾਲੀ ਗੱਲ ਸ਼ਾਇਦ ਇਸ ਸਿਸਟਮ ਦੇ ਲਈ ਨਹੀਂ ਹੋ ਸਕਦੀ। ਹਾਲਾਂਕਿ ਹਜ਼ਾਰਾਂ ਲੱਖਾਂ ਇਹੋ ਜਿਹੀਆਂ ਕਾਰਵਾਈਆਂ ਹੁੰਦੀਆਂ ਨੇ ਇਸ ਮੁਲਕ ਦੇ ਵਿੱਚ ਜਿਹੜੀਆਂ ਕਿ ਲੋਕਤੰਤਰ ਦਾ ਮੂੰਹ ਚੜ੍ਹਾਉਂਦੀਆਂ ਨੇ, ਜਿਹੜੀਆਂ ਨਿਆਂਪਾਲਿਕਾ ਦਾ ਮੂੰਹ ਚੜ੍ਹਾਉਂਦੀਆਂ ਨੇ। ਸੋ ਅਸੀਂ ਆਸ ਕਰਦੇ ਹਾਂ ਨੌਦੀਪ ਕੌਰ ਜਲਦੀ ਰਿਹਾਅ ਹੋਵੇ ਅਤੇ ਮਨੁੱਖੀ ਹੱਕਾਂ ਦੇ ਲਈ ਲਗਾਤਾਰ ਲੜਦੀ ਰਹੇ। ਧੰਨਵਾਦ।